सीन है सही फरिश्ता दरबार है ठीक है मतलब के उस टाइम फरिश्ते बढ़ने बैठे हाँ। ते एक माई उठी ना ते ओना मतलब के लस्सी लुटन पै गई फरिश्ते डर के भारी है बदमाशी लगे गए हसनैन को कॉल कर हसनो को बात तैयारी कर मैं सारे उठे सलाम हां हसनैन को दाना पे बिया हसनो के सारे मामू जुल दे डॉक्टर लगाऊं जी पई खड़ी है कोई नहीं कुछ आते खड़ा होने बड़े को वेतन जी अंडे उबल दन ता बात सही है ना ना मामू एक मत ठीक है ना पीछे ना पे बार देना दोस्तों हरी तक मेरे चैनल को सब्सक्राइब करने के दाना और जल्दी जल्दी सब्सक्राइब मारो चा वाला शुरू करने भाई जी मजेदार वीडियो डेडे जीप शिप मंगवा के से और जीप अपने हाथ ट्रक दे पे परमानेंट एक चलेना कोई नहीं ऐसा खड़े हो कहने आवाज से आवाज देनी खड़कार मड़कार बड़ा ही थी पेट्रोल पंप अपना चलाओ ना चलाओ जुलने घर तैयारी थी वाला सामने फिलहाल मेरी शक्ल तो कोड़े पे लगी हुई फिलहाल निकल गए चाह निकल गए ਨਹੀਂ ਜੁਲਦਾ ਫਰਿਸ਼ਤਾ ਨੇ ਦਰਬਾਰ ਤੇ ਉਠਾ ਹਾਂ ਉਹ ਵਾਲੇ ਸਾਡੇ ਨਾਲ ਫਰਿਸ਼ਤਾ ਵਾਲੇ ਦਰਬਾਰ ਬਸ ਉਹੀ ਤੇ ਦੇਖਣ ਵੇਲੇ ਸ਼ੇਖ ਸਾਦਾਂ ਦੇ ਦਰਬਾਰ ਚਲੋ ਜਿਹੜੀ ਅਸੀਂ ਵੇਨੇ ਦੇ ਦੇ ਹਾਂ ਤੱਕ ਪਤਾ ਦਾ ਹੈ ਵੀ ਵਰਤੋਂ ਬਸ ਜੁਲਦੇ ਭਾਈ ਇੱਕ ਉਸੇ ਬੈਗ ਕੋ ਰੱਖਦੇ ਭਾਈ ਜੀਪ ਤੇ ਵਿੱਚ ਨਿਕਲਦੇ ਹਾਂ ਟਾਈਮ ਥੋੜਾ ਥੋੜਾ ਕਿ ਮੈਂ ਹਾਲ ਲੱਗਦੇ ਹਾਂ ਕਿ ਵੇਂਦੇ ਕਿਦੇ ਭਾਈ ਬਿਸਮਿਲ੍ਲਾਹਿ ਰਹਿਮਾਨਿ ਰਹੀਮ ਚੱਲ ਭਾਈ ਮੈਂ ਸ਼ੇਰ धरती दरबार फरिश्ते बनाई है तो अधे दरबार है वो देखने दे पता कोई और से पता नहीं क्या वो देखने दे पता थोड़ा विलाग मजेदार बने ने आओ यार आओ टाइम थोड़ा है चलो भाई आओ केड़े का बजाने ले 1 2 3 जुलदा पे जी बिल्कुल जुलदा पे 4 जुलदा पे पांच जुलदा पे 6 जुलदा पे बच्चे गए उठो आओ आओ वेरे जी पे बड़ा मिनट ला उठे मैं मारे तो नहीं भेजूं क्या रेडी बात छी बंदे ओए ये सारे बीच पावे लता भाई बांध के सटो ठीक है मामू जी ज्यादा ठीक है मोबाइल बंद कर सारे तमाशा बनाई बना तू अलग
جیپ جے کو پمپ تو اپنا ہوے پمپ سدا اپنا بندا پے انشاءاللہ تعالی جیپ تے کرے سفر میں سنا تے سفر نہیں بندا کھل وے یار مرو میرے تو دروازہ ہی نہیں کھلتا ابھی بجا آئے گا نا بھیڑو ہمیں جو کھول فین نہیں میرے یہ صرف پروٹوکول واسطے میں کھلوایا باقی دروازہ تو ایک سیکنڈ کھلتا ہے میں پروٹوکول لے سنا وعلیکم السلام بھائی جان کیا حال ہے ٹھیک ہے تبھی سے ٹھیک ہے بھائی امبا کی پیٹی کیا لڈی میں دے یار جوس اچھا چار گلاس دے چھوٹے بھی بنایا جیپ تپ گئی ٹھیک ہے ہاں بس تارا میں جو کا آباد ہونے جی میں پیا ٹول پلا بسم اللہ الرحمن الرحیم ہاں بھائی ملیر ٹھیک ہے تبھی ٹھیک یہ تیرا حق ہے گیا ٹول پلا رنگ کالا کپڑا پا دیتے سارے پیچھو بڑے بیٹھے چور آ کے پتہ کیا ہے چور آ کے میں نال جلدا وسیم بھائی کو پک کراں لیکن میں ان کی گڈی پاس اچھا اچھا چلو جول جول آندے بھائی میں کو فالو کرنے اٹھتا جو پورا سیکٹری گیٹ کھولو کیونکہ سارے میرے نوکر ہیں نا لاگ کھول بھائی لاگ ایک گال ہے سر مرد نہیں نہیں میں سینٹر رکھی بتانا کیڑے آپ کھولے اچھا یہ ٹھیک ہے طبیعت کیڑی جگہ ہے اچھا چلو ماشاء اللہ مرد پہنچ چکے ہیں لوکیشن ابھی آ جائے ٹھیک ہے طبیعت ٹھیک ہے سر ماشاء اللہ دکان جائیں گے دکان تک کام کا ماشاء اللہ بھائی بہت اچھا کام ہے تھوڑا ہے کام کا اچھا ہی بنا پائے چلو ماشاء اللہ انہوں نے والا صاحب یہ برا دے
ਹੁਣ ਦਰਬਾਰ ਕਿਤਨੇ ਦੂਰ ਹੈ? ਦਰਬਾਰ ਸਿਰਫ 1 ਕਿਲੋਮੀਟਰ ਹੈ, ਤੁਸੀਂ 2 ਮਿੰਟ ਸਹੀ ਕੱਢ ਲਓ, ਸਫਰ ਥੱਕੇ ਬਦੋ ਲੱਗ ਗਿਆ। ਜਲੇਬੀ ਖਾ ਕੇ ਲਓ। ਨਾ ਨਾ ਜਲੇਬੀ ਜਲੇਬੀ ਤੱਕਣਾ ਥੱਕੇ ਬਦੇ ਸਾਹਦੇ ਪੈ ਇਸਲਾਮਾਬਾਦ ਹੋਏ ਦੇਖ ਗਈ 100 ਠੀਕ ਜਾਂਦੇ ਪੈ। ਜਿਸ ਟਾਈਮ ਭੁੱਖ ਲੱਗੇ ਨਾ ਸਾਹ ਸਹੀ ਸ਼ਰਮ ਨਾ। ਨਾ ਨਾ ਕੋ ਸ਼ਰਮ ਕਾਉਂ ਨਹੀਂ ਕਰਦੇ ਭੁੱਖ ਲੱਗਾ ਤੇ ਸ਼ਰਮ ਕਰਨ ਇਹ ਸ਼ਰਮ ਵਾਲਾ ਚਾਰ ਐਨ ਭਾਈ ਫੋਟ ਜਵਾਨ ਨੇ ਸਾਹ ਨਹੀਂ ਕਰ ਬਗਿਆ ਨਾ ਕੋ ਜਲੇਬੀ ਕਾ ਸ਼ੇ ਭਾਈ ਖਾਸ ਤੌਰ ਮੈਂ ਇਹ ਬੰਦੇ ਕੋ ਜ਼ਿਆਦਾ ਦੇਤਾ ਤੁਹਾਡੀ ਵੀਡੀਓ ਤੇ ਇਹ ਯਾਰ ਨਾ ਆਪਣਾ ਵਾ ਯਾਰ ਨਾ ਨਾ ਕਰਦੇ 2 ਮਿੰਟ ਗੱਪਸ਼ਪ ਲੈਣੇ ਰੈਸਟ ਕਰਨੇ ਲਾਗੂ ਦਰਬਾਰ ਤੇ ਜਲਦੀ ਬਤੂ ਦਾ ਮਾਹੌਲ ਤੁਹਾਨੂੰ ਸ਼ੇਅਰ ਕਰਨਾ ਥੋੜਾ ਬਹੁਤ ਰੈਸਟ ਕੀਤਾ ਫੋਨ ਤੇ ਮਾਸ਼ਾਅੱਲਾ ਅੱਡਾ ਖੂਬਸੂਰਤ ਹੈ ਬੜਾ ਰਸ਼ ਹੈ ਪਬਲਿਕ ਮੈਂ ਕਾਰੋਬਾਰ ਚਮਕਾਈ ਚਮਕਾਈ ਤੇ ਹੁਣ ਅਸੀਂ ਦਾ ਦਰਬਾਰ ਤੇ ਜਲਦੀ ਬਤੂ ਜਲੇਬੀ ਤੇ ਮਸ਼ਹੂਰ ਹਨ ਜਲੇਬੀ ਵਾਪਸ ਤੇ ਕਾਫੀ ਨੇੜੇ ਦੇ ਗਰਮੀਆਂ ਜਲੇਬੀ ਬਣੇ ਵਾਪਸ ਦਾ ਵਾਦਾ ਤੋਂ ਜਲੇਬੀ ਆਕਾ ਤੋਂ ਫਿਰ ਜਲਦੀ ਪੈਣ ਦਰਬਾਰ ਤੇ ਵੈਲਕਮ ਬੈਕ ਇਨ ਵਰ ਪਹੁੰਚ ਚੁੱਕੇ ਹਾਂ ਦਰਬਾਰ ਤੇ ਜੀਪ ਕੋ ਉੱਤੇ ਖੜਾ ਹੈ ਰੇਟ ਨੇ ਚਲਾ ਜਲ ਕੇ ਮੌਜ ਕਰਦੇ ਹਾਂ ਗਰਮੀ ਮਰੋ ਯਾਰ ਬਹੁਤ ਹੋਈ ਇੱਥੇ ਸਹੀ ਨਹੀਂ ਪਿਆ ਇਹ ਤਰ੍ਹਾਂ ਕੀ ਲੱਗਦਾ ਰਿਸ਼ਤੇ ਇਹ ਹਾਂ ਐਵਰੀਥਿੰਗ ਇਹ ਮੇਰਾ ਯਾਰ ਹੈ ਪਰ ਜੇ ਪ੍ਰਿਆ ਮੇਰਾ ਯਾਰ ਹੈ ਨਾਲ ਬੰਦਾ ਵਾਹਾਂ ਬੇਜਨ ਪੇਟੀ ਬਿਰਾ ਹੈ ਛੇਡੋ ਕੇ ਫਾਰਮ ਰਬਾਨੀ ਦਨ ਜੇ ਸਾਏ ਫਾਰਮ ਅੱਛਾ ਜੀ ਉਹ ਦਰਬਾਰ ਹੈ ਵੈਸੇ ਨਹੀਂ ਤੋ ਹਿਸਟਰੀ ਦੇ ਨਾ ਲੇਕਿਨ ਥੋੜੀਆਂ ਤੋਂ ਫਿਰ ਗਿਨੋ ਗਰਮੀ ਦੀ ਸ਼ਿੱਦਤ ਬਹੁਤ ਜ਼ਿਆਦਾ ਆਈ ਦਾ ਅੱਛਾ ਸੇ ਇਹ ਹੀ ਮਕਬਰਾ ਸ਼ੇਖ ਸਾਦਨ ਸ਼ਹੀਦ ਇਹ ਮਤਲਬ ਸਾਰੇ ਹਿਸਟਰੀ ਲਿਖੀ ਖੜੀ ਹੈ ਡਿਟੇਲ ਇਹ ਪੜ ਗਿਨਾ ਇਹ ਵਾਰ ਤੁਸੀਂ ਆਪ ਸਾਰੇ ਸਮਝਦਾਰ ਹੈ ਮਾਸ਼ਾਅੱਲਾ ਪੜ੍ਹੇ ਲਿਖੇ ਰਹੀ ਵੇ ਇਹ ਦਰਬਾਰ ਹੈ ਨਾ ਇਹ ਕਬਰਸਤਾਨ ਹੈ ਇਹਦੀ ਹੁਣ ਹਿਸਟਰੀ ਦਾ ਸਾਹਿਬ ਹੈ ਇਹਦਾ ਕੀ ਹਿਸਟ ਕੀ ਹੀ ਸੀਨ ਹੈ ਇਹਦਾ ਦਰਬਾਰ ਦਾ ਇਹ ਸੀਨ ਹੈ ਸਹੀ ਇਹ ਫਰਿਸ਼ਤਾਂ ਦਰਬਾਰ ਹੈ ਠੀਕ ਹੈ ਮਤਲਬ ਕਿ ਉਸ ਟਾਈਮ ਫਰਿਸ਼ਤੇ ਬਣਨੇ ਬੈਠਣੇ ਹਾਂ ਤੇ ਇੱਕ ਮਾਈ ਉਠੀ ਨਾ ਤੇ ਉਹ ਨਾ ਮਤਲਬ ਕਿ ਲੱਸੀ ਲੁੱਟਣ ਪੈ ਗਏ ਫਰਿਸ਼ਤੇ ਡਰ ਕੇ ਭਾਰ ਗਿਆ ਅਰੇ ਕਹਿਣਾ ਕੀ ਚਾਹਤੇ ਹੋ ਫਰਿਸ਼ਤੇ ਡਰ ਕੇ ਭਾਰ ਗਿਆ ਵਾਹ ਵਾਹ ਦੁਆ ਸ਼ੁਆ ਮੰਗੀ ਸੇ ਮਿਸਾਲ ਤੌਰ ਅਗਰ ਤਾਰੀ ਕੋਈ ਦਿਲ ਦੀ ਮੁਰਾਦ ਹੋਈ ਥਾ ਅਗਰ ਕੋਈ ਬੇਮਾਨ ਮੈਂ ਵੀ ਮੈਂ ਆਸਾਂ ਦੇ ਵਲਾ ਪੂਰੀ ਕਰ ਸਾਂ ਜਾਂ ਮਤਲਬ ਕੋਈ ਦੇਖ ਪਗੇ ਸਾਂ ਜਾਂ ਕਿਵੇਂ ਹੁੰਦੀ ਤਾਂ ਉਹ ਦਿਲ ਦੀ ਮੁਰਾਦ ਤਾਰੀ ਪੂਰੀ ਥੀ ਚਲੋ ਅਸਾਂ ਅੱਲਾ ਸੇ ਕਿ ਮੰਗਦੇ ਹੋਨੇ ਅੱਛਾ ਤੇ ਹਾਂ ਹਾਂ ਤੇ ਵੀਰ ਹੁਣ ਦਰਬਾਰ ਤੋਂ ਤੁਹਾਨੂੰ ਵਿਜ਼ਿਟ ਕਰਵਾਈ ਸੀ ਸਟੋਰੀ ਵਿੱਚ ਤੁਹਾਨੂੰ ਸੁਣਵਾਈ ਸੀ ਤੁਸੀਂ ਕਮੈਂਟ ਦੱਸਿਆ ਕਿ ਹਕੀਕਤ ਹੈ ਜਾਂ ਇਵੇਂ ਮਤਲਬ ਜਿਵੇਂ ਸਿਸਟਮ ਹੈ ਅਗੇ ਅਸੀਂ ਦੇ ਬਾਰੇ ਕੁਝ ਨਹੀਂ ਆਖਣਾ ਚਾਹੁੰਦੇ ਕਹਿੰਦੇ ਫਿਰ ਕੇ ਕੁਝ ਛੇੜੋ ਨਾ ਆਪਣੇ ਕੁਝ ਛੋੜੋ ਨਾ ਇਦੋਂ ਮਾਸ਼ਾਅੱਲਾ ਵਿਊ ਅੱਛਾ ਹੈ ਡਿਟੇ ਵੀ ਫਾਰਮ ਸ਼ਾਨਾ ਬੜਾ ਵੀਆਈਪੀ ਮਾਹੌਲ ਹੈ ਗਰਮੀ ਕਿਵੇਂ ਹੈ ਖਾਲਦ ਭਾਬੀ ਕਿਤੇ ਕੁਛ ਗਿਨਾ ਰਹੇ ਮੈਂ ਤਾਂ ਕੁਛ ਲਾਉਂਗਾ ਕੀ ਭਾਬੀ ਕਹਿੰਦੇ ਤਾਂ ਯਾ ਤੇਰੀ ਕਹਿੰਦੇ ਇਹ ਥੋੜਾ ਜਿਹਾ ਸਮਾਨ ਹੈ ਗੱਡੀ ਕਹਿੰਦੇ ਗੱਡੀ ਭਾਬੀ ਚਲੀ ਸੀ ਮੈਂ ਵੀ ਮੈਂ ਕਿਉਂ ਕਹਿੰਦੇ ਮਾਰਾਂ ਤੇਰੀ ਹੈ ਮੇਰੀ ਹੈ ਜਿਵੇਂ ਸਮਾਨ ਹੈ ਨਾ ਥੋੜਾ ਜਿਹਾ ਸਾਰਾ ਕਹਿੰਦੇ ਥੋੜਾ ਜਿਹਾ ਸਾਰਾ ਕਹਿੰਦੇ ਇਹ ਕਿਹਨਾਂ ਸੀਨ ਹੈ ਚਲੋ ਵੇਖ ਲੈ ਹਸਨ ਤੁਸੀਂ ਹਸਨ ਓਏ ਖਾਲੇ ਤੂੰ ਤਾਂ ਸ਼ਾਦੀ ਸ਼ੁਦਾ ਹੈ ਤੂੰ ਤਾਂ ਇੱਕ ਸਮਾਨ ਕਹਿੰਦੇ ਹੋਗਾ ਆਪਣੇ ਬੀਨਾ ਕੀ ਚੱਲਾ ਦੇ ਮੈਂ ਤਾਂ ਖਾਤੇ ਆ ਨਾ ਆ ਤੂੰ ਸਾਕੀ ਨੂੰ ਚਲੋ ਸੁਰੱਖਣੇ ਹਸਨ ਹਸਨ ਤਾਂ ਮੈਂ ਕਹਿੰਦਾ ਫੋਕੂ ਨਾ ਯਾਰ ਕਿੰਨੋ ਕਿੰਨੋ ਮੇਰੇ ਤੇ ਪੁੰਨੇ ਛੀਆਂ ਕਿੰਨੋ ਰੇ ਗੁੱਜਾ ਮੈਂ ਗਿੱਦੀ ਵਿੱਚ ਰਾਨ ਕਿਤੇ ਗਿੱਦੀ ਵਿੱਚ ਗਿੱਦੀ ਵਿੱਚ ਜਹਾਜ਼ ਛੀਂ ਠਾਲਾ ਪਿਸਤੌਲ ਕਹਿੰਦੇ ਮੈਂ ਛੀਂ ਠਾਲਾ ਮੈਂ ਕਿਸੇ ਦਾ ਗਿਆਨ ਤੇ ਦਰਬਾਰ ਦੀ ਹਿਸਟਰੀ ਫੋਕ ਦਿੱਤੀ ਮੈਂ ਬਾਕੀ ਮਜ਼ੀਦ ਤੁਸੀਂ ਕਮੈਂਟ ਦੱਸਿਆ ਕਿ ਵਾਕਿਆ ਹਕੀਕਤ ਹੈ ਜਾਂ ਇਹਨਾਂ ਵਲਾ ਤੱਕ ਸਮਝਾਵਾਂ ਚਾ ਇਹ ਹਸਨ ਦਰਬਾਰ ਜਿਹੜੇ ਨੇ ਫਰਿਸ਼ਤੇ ਬਣਾਈਏ ਮਤਲਬ ਰਾਤ ਕੋ ਬਣਾਏ ਨੇ ਠੀਕ ਹੈ ਨਾ ਤਾਂ ਸਵੇਰ ਨਾਲ ਕੋਈ ਮਤਲਬ ਬਜ਼ੁਰਗ ਹੈ ਔਰਤ ਹੈ ਜਾਂ ਜਵਾਨ ਹੈ ਉਹ ਜੋ ਉੱਠੇ ਨੇ ਫਰਿਸ਼ਤੇ ਖੜਕਾਰ ਸੁਣੇ ਫਰਿਸ਼ਤੇ ਲੱਗ ਗਏ ਮਤਲਬ ਕਿ ਫਰਿਸ਼ਤੇ ਨਾ ਉਮਲੇ ਬਣੇ ਨੇ ਜਿਹੜੇ ਕੋਈ ਨਾ ਹੋਵੇ ਉਹਨਾਂ ਦੀ ਛੱਤ ਰਹਿ ਗਈ ਹੈ ਪਰ ਇਲਾਕਾ ਮਕੀਨ ਜਿਹੜੇ ਨੇ ਉਹ ਛੱਤ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ ਲੇਕਿਨ ਛੱਤ ਪਾਉਂਦੀ ਨਹੀਂ ਤੁਹਾਨੂੰ ਮੈਂ ਇੱਥੋਂ ਕਰਕੇ ਵੀਊ ਦਿਖਾਣਾ ਜੇ ਛੱਤ ਵੀ ਕਹਿੰਦੇ ਤਾਂ ਮੈਂ ਵੀਡੀਓ ਦਿਖਾਏ ਉਹਨਾਂ ਛੱਤ ਪੈਣੇ ਆਟੋਮੈਟਿਕ ਉੱਡੀ ਪਈ ਹਕੀਕਤ ਹੈ ਜਾਂ ਜਿਵੇਂ ਮਤਲਬ ਇਹ ਮੌਜਜ਼ਾ ਹੈ ਇਹ ਤੁਹਾਨੂੰ ਪਤਾ ਮੈਂ ਵੀ ਤੁਹਾਨੂੰ ਕਮੈਂਟ ਦੱਸਿਆ ਜਿਹੜੇ ਮਤਲਬ ਕਿ ਅਹਿਲੇ ਇਲਮ ਹੀ ਵੇ ਜਿਹੜੇ ਇਹ ਦਰਬਾਰ ਹੀ ਵੇ ਇਹਦੀ ਛੱਤ ਕਹਿੰਦੀ ਹੋਏ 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 ਹਾਂ ਬੁਰੀ ਗਏ ਮਰੋ ਯਾਰ ਕੀ ਦੇ ਗਏ ਆਲੇ ਟੋਰ ਮੈਂਬਰ ਆਲੇ ਪੈਰ ਇਹ ਖਾਲਾ ਵਾਂਗਾ ਪਾਵੇ ਹੋਏ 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 ਹਾਂ ਬੁਰੀ ਗਏ ਚੜੇ ਚੜੇ ਅੱਛਾ ਅਸਾਂ ਨਾ ਹਾਂ ਹੋਣ ਥੋਂ ਦੇ ਸਰ ਆਪਣਾ ਹਾਂ ਬੁਲਾ ਕੇ ਪਰ ਤੁਹਾਨੂੰ ਮੈਂ ਆਗਣਾ ਤਾਂ ਕਿ ਸਾ ਗਰਮੀ ਨੇ ਮੈਂ ਹੁਣ ਕਿਦੇ ਜੁਣਾ ਨੇ ਸਰ ਗਾ ਦਿੰਦੇ ਕਿਸਤੇ ਜਾ ਹਾਂ ਫੇਲੇ ਬਹੁਤ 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 ਜਿੰਦੇ ਪੈਂਦੇ ਘਰ ਤੇ ਉਹ ਛਾਂ ਤੇ ਬਣੇ ਪੱਖੇ ਦੀ ਹਵਾ ਤੇ ਜੀਪ ਦੀ ਬੜੀ ਗਰਮੀ ਹੋਏ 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 ਪਰ ਜੀਪ ਹੈ ਬਹਿ ਗਿਆ ਜੀਪ ਤੇ ਮੈਂ ਭਾਬ ਲਿਖ ਰਿਹਾ ਭਾ ਜਲੂ ਜਾ ਬਹਿ ਗਿਆ ਵੇ ਦਵਾਲਾ ਬੰਦ ਕਰ ਹੋਏ ਹੋਏ ਵੱਡੀ ਗਰਮੀ ਵੇ ਯਾਰਾ ਵੈਲਕਮ ਬੈਕ ਟੂ ਵਰਲਡ ਆਇਆ ਖਣਿਆ ਸੀ ਰੰਗਪੁਰ ਰੋਡ ਤੇ ਰੰਗਪੁਰ ਮੇਂ ਦੇ ਜੀਪ ਕਿਦੋ ਖੜਾਈ ਤੇ ਇਹ ਹੋਟਲ ਇਹਨਾਂ ਦਾ ਬੰਦਾ ਧੋਪ ਤੇ ਮਸਜਿਦ ਹੈ ਮਰੋ ਯਾਰ ਮਸਜਿਦ ਤੇ ਧੋਪ ਤੇ ਆ ਜਾਂਦੇ ਤਾਂ ਨਾਸਾਂ ਹੈ ਕਿ ਨਮਾਜ਼ ਪੜਦੇ ਆ ਲਾਗੇ ਨਦੀ ਨਮਾਜ਼ ਤਰੀ ਜਦੂ ਸਿੱਧੇ ਦੇ ਕੇ ਤਾਂ ਕੋ ਕਿ ਮੈਨੂੰ ਨਮਾਜ਼ ਪੜਾ ਹੋਈ ਮਸਜਿਦ ਨਾਲ ਇਹ ਸਹੀ ਮਸਜਿਦ ਦੇ ਧੋਪ ਤੇ ਹੈ ਇਹ ਤਾਂ ਮਤ ਪੈਦੇ ਨੇ ਇਹ ਤਾਂ ਕੋਈ ਗੱਲ ਨਹੀਂ ਯਾਰ ਮਹਿਮਾਨ ਜਨੇ ਸਾਹਿਬ ਹੈ
ਇਹ ਮਹਿਮਾਨਾਂ ਦਾ ਹੋਟਲ ਹੈ, ਪਤਾ ਨਹੀਂ ਕਹਿੰਦਾ ਉਹਨਾਂ ਦਾ ਦੋਸਤ ਹੈ, ਉਹਨਾਂ ਕਿਤੇ ਹੀ ਬਹਾਨੇ, ਮੈਂ ਕਿਹਾ ਉਹਨਾਂ ਦਾ ਘਰ ਹੀ ਟਿੱਬਿਆਂ ਦੇ ਵਿੱਚ, ਮੈਂ ਕੁੜੇ ਨਹੀਂ ਸਹੀ ਜੁਲਦੇ, ਜ਼ਿਆਦਾ ਤੱਕ ਤਕਲੀਫ ਨਹੀਂ ਸਹਿੰਦੇ, ਵਧੀਆ ਥੋੜ੍ਹਾ ਬਹੁਤ ਟਾਈਮ ਸਪੈਂਡ ਕਰਨੇ ਵਾਲਾ ਆਪਣੇ ਘਰ ਵਿੱਚ, ਵਜ੍ਹਾ ਨੂੰ ਕਿਹਾ ਟੈਨਸ਼ਨ ਹਾਂ ਯਾਰ ਮਸਜਿਦ ਦਾ ਦੁੱਪ ਤੇ ਤਾਂ ਕੌਣ ਪੜ ਦੇਣਾ, ਮਾਤ ਨਹੀਂ ਜੁਲ ਦੇਣਾ, ਕਹਿੰਦਾ ਮੁਸਲਾ ਨਹੀਂ ਦਿਓ ਯਾਰ ਛਾਂ ਤੇ ਪੜਦੇ ਹਾਂ, ਦੁੱਪ ਤੇ ਨਹੀਂ ਪੜੀ ਦੇਣਾ, ਮਾਤ ਛੁੜਵਾਓ, ਮੈਨੂੰ ਪਤਾ ਨਹੀਂ ਕਿਆ ਕਰਨਾ ਇਹਨਾਂ ਸਾਰੇ ਨਾਲ, ਇਹ ਮਾਹੌਲ ਸ਼ੋਰੀ ਤੁਹਾਡਾ ਵਿਊ ਅੱਛਾ ਹੀ ਵਿਆਹ ਮਾਸ਼ਾਅੱਲਾ, ਅਸੀਂ ਨਮਾਜ਼ ਪੜ੍ਹੀ ਸੀ ਹਸਨ ਲਈ ਪੜ੍ਹਦਾ ਬੇਟਾ, ਅਸਾਂ ਪੜ੍ਹ ਕੇ ਦੀਏ ਜੇ ਉੱਥੇ ਦੁੱਪ ਤੇ ਪੜ੍ਹਦੇ ਹਸਨ, ਇਹ ਸਾਰੇ ਨਮਾਜ਼ ਛੁੜਵੇ ਨੇ ਹੁਣ, ਮਤਲਬ ਜੇ ਅਸਾਂ ਨਮਾਜ਼ ਦੇ ਨੇੜੇ ਨਵਾਂ ਜੁਹਾ ਜਿਹੜੀ ਸਾਨੂੰ ਮਤ ਮਿਲਦੀ ਵੀ ਯਾਰ, ਮੇਰਾ ਗਲਾ ਬੜਾ ਖਰਾਬ ਹੋਇਆ ਯਾਰ, ਜਿਹੜਾ ਜੂਸ ਪੀਤਾ ਮੇਰਾ ਗਲਾ ਖਰਾਬ, ਠੀਕ ਹੈ ਬਾਹਰੋਂ ਬੜੀ ਦੁੱਪ ਹੈ, ਓਏ ਹੋਏ ਹੋਏ ਬੜੀ ਗਰਮੀ, ਇਹ ਹੋਟਲ ਸੀ ਖਤਮ ਸੀ ਹੁਣ, ਆਪਣਾ ਡੇਰਾ ਸ਼ਰਾ ਬਣਾਈ ਫਿਰਦੇ ਹਾਂ, ਗੱਪ ਸ਼ੱਪ ਰਹੇ ਆਪਣੇ ਮਹਿਮਾਨ ਅਸੀਂ ਅਟੈਂਡ ਕਰਵੇ ਨੇ, ਮੈਂ ਅਸੀਂ ਹੁਣ ਬਣੇ ਰੈਸਟ ਕਰਨੇ ਹਾਂ, ਇੱਥੇ ਹੀ ਬਹੁਤ ਪਿਆ ਮੁਰਸ਼ਿਦ, ਚਲੋ ਖਾਣਾ ਬੜਾ ਤਿਆਰ ਨਹੀਂ ਨਾ ਪੀਏ, ਖਾਣਾ ਖਾਣਾ ਇਹ ਆਪਾਂ ਕਹਿੰਦੇ ਪੈਨ ਦੇਸੀ ਮੁਰਗੇ ਆ ਗਏ, ਦੇਸੀ ਮੁਰਗੇ ਦੀ ਕੜਾਈ ਕਰੋ, ਬਾਕੀ ਮੂੰਹ ਕਹਿੰਦੀ ਮੈਂ ਪਹਿਲੇ ਲੈ ਕੇ ਦੇਸੀ ਮੁਰਗੇ ਲੈ ਮੂੰਹ ਕਹਿਣੀ, ਪਰ ਖਾਂ ਜਾਂਦਾ ਸੱਤ ਦਸ ਮਹੀਨਾ ਤੋਂ ਦੇਸੀ ਮੁਰਗੇ ਦੀ ਕੜਾਈ ਖਾਣ, ਰਾਤ ਲੈ ਕੇ ਲਿਖਣਾ ਪਿਆ, ਸਾਨੂੰ ਭੁੱਖ ਵੀ ਲੱਗੀ ਪਈ ਹੈ, ਆਹ ਮੈਨੂੰ ਭਾਈ ਜਾਨ ਵੈਲਕਮ ਬੈਕ, ਸਰ ਬੈਠ ਰਹੇ ਹਾਂ ਖਾਣਾ ਛਾਣਾ ਖਾਦੇ ਤੇ ਵਾਲਾ ਕੋਲਡ ਡਰਿੰਕ ਪੀ ਜਿੱਤੇ ਥੋੜ੍ਹੀ ਦੇਰ ਬੈਠ ਰਹੇ ਹਾਂ, ਠੀਕ ਹੈ ਭਾਈ ਜਾਨ, ਹਾਂ ਅੱਲਾ ਪਾਕ ਕੋਲ ਸਲਾਮਤ ਰੱਖੇ, ਨਾ ਨਾ ਕੋਈ ਮਸਲਾ ਨਹੀਂ, ਠੀਕ ਹੈ ਚਾਚਾ, ਮਿਹਰਬਾਨੀ ਥੋੜ੍ਹੀ ਟਾਈਮ ਦਿੱਤੇ ਹੋਇਆ, ਬਹੁਤ ਕੀਮਤੀ ਟਾਈਮ ਹੈ ਤੁਹਾਡਾ, ਅੱਲਾ ਬਾ, ਠੀਕ ਹੈ ਛੋਟੋ, ਪਠਾਨ ਹੋਟਲ ਗਰਮੀ ਲੱਗੀ ਵੀ ਸ਼ੂਗਰ ਗਿਆ ਪਤਾ ਨਹੀਂ ਕਹਿੰਦੇ ਯਾਰ ਉਹ ਖਾ ਕੇ ਕਿਆ ਨਾ ਆਪਣਾ ਗੋ ਤਰਾਈ ਖਾ ਕੇ ਮਸਾਲਾ ਹੀ ਹੈਵੀ ਸਭ ਕੁਝ ਮਿੱਠਾ ਖਾਵਾ, ਮੈਂ ਕਿੱਥੋਂ ਪੱਕੇ ਰਸਗੁੱਲੇ ਗੰਨਾ ਵੇ ਜੂਸ ਮੋਸ ਜੂਸ ਗੰਨਾ ਜੂਸ ਕਿੱਦੀ ਆਏ, ਵਾਹ ਭਾਈ ਵਾਹ, ਕਿੱਦੀ ਕਿੱਦੀ ਵੇ ਜ਼ਿਮਾ ਹਾਂ ਟਾਟਾ ਵਜਾ ਰਿਹਾ ਤੂੰ ਪੀ ਚੁਣੀ ਚਲੋ ਜੂਸ ਪਿਲਵਾ ਜਾਣੋ ਹੈ, ਬਿਸਮਿਲ੍ਲਾਹਿਰ ਰਹਿਮਾਨਿਰ ਰਹੀਮ, ਮਰੋ ਚਾਹ ਜੋ ਵਦ ਪੀਨੇ ਹੈ, ਚਾਹ ਪੀਨੇ ਹੈ ਉਹ ਯਾਰ ਚਮੀ ਵਰ ਮੈਂ ਬੈਂਕ ਲੈਣਾ ਵਾ ਆਪਣਾ ਚਾਹ ਸ਼ਾਹ ਪੀਨੇ ਰੈਸਟ ਕਰਨੇ ਵਾਲਾ ਵੇ ਸੋ ਪੈਸਾ ਕੋ ਨਾਲ ਪਰ ਨਾਲ ਇੰਜੋਏ ਕਰਨਾ ਨਾ ਕਿਉਂਕਿ ਵਲ ਪਤਾ ਦਾ ਹੈ ਰਾਹ ਪਹੁੰਚੇ ਨੇ ਕਿਲਾ ਨਵਾਬ ਤੇ ਕਿਲਾ ਨਵਾਬ ਦਾ ਲੋਗੋ ਕਿੱਡੋ ਇਹ ਵੇ ਤੇ ਕਿਲਾ ਨਵਾਬ ਇਹ ਰੈਸਟ ਸ਼ੈਸਟ ਕਰਨੇ ਆ ਮਾਹੌਲ ਨਾਲ ਬਣੇ ਆ ਚਾਹ ਸ਼ਾਹ ਪੀਣੇ ਆ ਮਿਠਾਈ ਖਾਣੇ ਆ ਤੇ ਖਾਣੇ ਦੀ ਵਾਲਾ ਭੁੱਖ ਲਈ ਦਿਨੋ ਖਾਣਾ ਵਾਲਾ ਖਵੇ ਸੋਨਾ ਦਾ ਵਾਲਾ ਘਰ ਵੇ ਸੁਪੇ ਪਿੱਛੇ ਵੈਲਕਮ ਬੈਕ ਮਰਦ ਬੈਠ ਰਹਿ ਗਏ ਚਾਹ ਸ਼ਾਹ ਆ ਗਏ ਮਾਸ਼ਾਅੱਲਾ ਕਿੱਥੋਂ ਗਿਨੇ ਵੇ ਅਲ ਮਦੀਨਾ ਸਵੀਟਸ ਬੈਕਰ ਐਂਡ ਜਨਰਲ ਸਟੋਰ ਖੋਲੋ ਬਾਈ ਡਾਂ ਦੇ ਤੈਨੂੰ ਚਲੋ ਖੋਲ ਮੈਨੂੰ ਸ਼ੇਅਰ ਘੜ ਮਿੱਠ ਖਾਂਦੇ ਦੋ ਸੱਤ ਕਿਸਮ ਲੜਦਾ ਦਾ ਸਾਫ ਤਰੇ ਬੰਦੇ ਬਿਨ ਹਸਨੋ ਕਿਦੇ ਗਏ ਬਿਸਮਿਲ੍ਲਾਹਿ ਰਹਿਮਾਨਿ ਰਹੀਮ ਪਹਿਲੇ ਸ਼ਹਿਰ ਚੇਂਜ ਠੀਕ ਹੈ ਨਾ ਅੱਜ ਕੱਲ੍ਹ ਮਾਸ਼ਾਅੱਲਾ ਮਾਸ਼ਾਅੱਲਾ ਚੱਲ ਰਹੇ ਵੈਲਕਮ ਬੈਕ ਵੀਵਰ ਕੋ 2-3 ਘੰਟੇ ਰੈਸਟ ਕਰਨ ਦੇ ਬਾਅਦ ਚਾਹ ਸ਼ਾਹ ਪੀ ਕੇ ਤੇ ਵਾਲਾ ਨਿੰਦਰ ਵਗੈਰਾ ਕੀਤੀ ਸੀ ਤੇ ਹੁਣ ਵਸੀਮ ਬਈ ਹੁਣ ਏਡੋ ਨਿੰਦ ਰਹਿਣ ਹਸਨ ਏਡੋ ਬੈਠੇ ਪਿਆ ਤੇ ਖਾਲਿਦ ਸਾਹਿਬ ਹੁਣ ਏਡੋ ਤੇ ਹਸਨ ਹੁਣ ਜੁਲੂ ਵੀਵਰ ਅਸਾਂ ਕੋ 2-3 ਟਿਕਟਾਕ ਵਗੈਰਾ ਬਣਾ ਕੇ ਨੂੰ ਤੇ ਮਤਲਬ ਮੌਸਮ ਵੀ ਥੋੜ੍ਹਾ ਠੰਡਾ ਥੀ ਹੈ ਸਹਿਜ ਵਗੈਰਾ ਲਾਉਣ ਵਾਲੇ ਤੇ ਹੁਣ ਕੋਲ ਬਾਅਦ ਜੁਲਦੇ ਪਏ ਸਿੱਧਾ ਘਰ ਤੋਂ ਵੈਲਕਮ ਬੈਕ ਵੀਵਰ ਮੈਂ ਤਾਂ ਬੜੇ ਨਿੰਦਰ ਕੁਟੀਆ ਮੈਂ ਹੁਣ ਮੋਬਾਈਲ ਚਾਹਤੇ ਤਾਂ ਫੋਟੋ ਖੋਲੀ ਮੈਂ ਤਾਂ ਤਕਰੀਬਨ ਕੋਈ 500 ਫੋਟੋ ਤਾਂ 600 ਵੀਡੀਓ ਬਣੀ ਖੜੀ ਆਈ ਸਾਰੇ ਹੀ ਕਿਲਾ ਨਵਾਬ ਦੀ ਬਣੀ ਖੜੀ ਮਰੋ ਯਾਰ ਕਿਆ ਕਰਨ ਦਾ ਰਹੇ ਤੂੰ ਫੋਟੋ ਕੋਈ ਮੋਏ ਵੇਂਦੇ ਵੇ ਮਰਦੇ ਪਵੇ ਕੀਆਂ ਕਾਰ ਹੀ ਵੇ ਤਮਾਸ਼ਾ ਬਣੀ ਰਿਹਾ ਅੱਗੇ ਨੋ ਕਹਿੰਦੇ ਕਿਹਨੇ ਕਿਆ ਸਾਹਿਬ ਮੈਂ ਸਿਰੇ ਮੇਰੇ ਗੱਲ ਤੇ 14 ਤਸਵੀਰਾਂ ਤੇ 14 ਵੀਡੀਓ 14 ਤਸਵੀਰਾਂ 14 ਵੇ ਥੋੜੇ ਹਨ ਹੁਣ ਵੀ ਇਹ ਕਿਡੇ ਜਲਦ ਘਰ ਜਲਦ ਪਹਾਂ ਘਰ ਦਾ ਘਰ ਮੈਨੇ ਸਕੂਨ ਸਕੂਨ ਨਾਲ ਘਰ ਮੈਨੇ ਆਪੇ ਇੰਜੋਏ ਕਰਨ ਦੇ ਵਿੱਚ ਪਹੁੰਚ ਵਸੂ ਘਰ ਦੋ ਤੇ ਵਰ ਮੈਂ ਤਾਂ ਪਹਿਲਾਂ ਇੱਕ ਪੈਟਰੋਲ ਪੰਪ ਤੋਂ ਪੈਟਰੋਲ ਆ ਪਾਇਆ ਤੇ ਗੱਡੀ ਰਹਿੰਦੀ ਵੀ ਹਵਾ ਨਾ ਇਹਦੇ ਪਾਣੀ ਤਾਂ ਸਪਾਤ ਹੀ ਕਹਿੰਦਾ ਤੇ ਬੰਦੇ ਗੱਲ ਨਹੀਂ ਤੇ ਕਰ ਹੋ ਕਸ਼ੇ ਪਾਣੀ ਇਹ ਹੀ ਕਹਿੰਦਾ ਇੱਕ ਵਾਰੀ ਬੰਦ ਕਰਨ ਦੇ ਪਾਣੀ ਛਾਣੀ ਪੈਣੇ ਅੱਠ ਰਹੇ ਨੇ ਓਏ ਭਰਾ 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 ਮਿੰਟ ਲਾ ਸ਼ਾਬਾਸ਼ ਮੇਰਾ ਸ਼ੇਰ ਇੱਕ ਬੰਦ ਕਰ ਦੇ ਭਾਈ ਨਾ ਬੰਦ ਮਰ ਰਿਹਾ ਪੈਟਰੋਲ ਸੜਦਾ ਪਿਆ ਪੈਟਰੋਲ ਪੀਂਦੀ ਹੈ ਫੁੱਲ ਕਿਉਂਕਿ ਜੀਪ ਵੱਡੀ ਪਟਵਾਰ 4x4 ਹੈ ਇਹਦੇ ਵਿੱਚ ਲੜਾਈ ਦਾ ਪਾਣੀ ਛਾਣੀ ਪੈਣੇ ਆ ਮਲਾ ਬਿਆਨ ਸਫਰ ਮੁੱਕੇ ਸੋ ਅੰਜਣ ਮੰਜਣ ਦਾ ਵੱਡਾ ਹਿੱਸਾ ਬੜਾ ਜ਼ੋਰ ਮਰੰਦੀ ਹੈ ਟਿੱਬਿਆਂ ਚ ਇਹ ਤਾਂ ਯੱਕੇ ਸਿੰਗਾਲ ਐਨ ਪਾਣੀ ਦਾ ਵਿੱਚ ਇੱਕ ਸ਼ਕਨ ਆ ਆ ਤੇ ਕੁਝ ਆਮਲੇ ਮੋਟਰਸਾਈਕਲ ਸੀ ਗਰਮ ਤਾਂ ਤਾਂ ਦੀ ਇਹ ਗੱਡੀ ਓਏ ਮੰਨੇ ਕੀ ਹਾਲ ਕਰੀ ਵਾਹ ਬੱਲੀ ਕੜੀ ਤੇਰੋ ਕਿੱਦੇ ਆਂਦੇ ਪਾਣੀ ਆਪੇ ਫੁੱਲ ਥੀਂ ਦੀ ਜਾਂਦੀ ਉਹਦੇ ਜਲਦੀ
ਫਾਈਨਲੀ ਵਾਰ ਪਹੁੰਚ ਚੁੱਕੇ ਹਸਨ ਦਾ ਘਰ ਗੱਡੀ ਕੋਈ ਲਾ ਦਿੱਤਾ ਸੀ ਹਸਨ ਦਾ ਦੇਰ ਤੇ ਆ ਗਏ ਇਹ ਬੈਠਣ ਤਾਂ ਮੈਂ ਨਮਾਜ਼ ਪੜ੍ਹੀ ਨਾ ਸਿਰ ਲਈ ਕਿਉਂਕਿ ਮੈਂ ਕੋਈ ਨਮਾਜ਼ ਦਾ ਚੜ੍ਹਤੇ ਨਾ ਪਏ ਨਮਾਜ਼ ਪੜ੍ਹੀ ਨੂੰ ਵਾਲਾ ਹਾਲ ਲੱਗ ਰਹੇ ਨੇ ਉੱਠੀ ਸ਼ਿਕੰਜੀ ਪਿਲਵਾ ਜਾਂ ਖੀਰ ਦਲੱਸੀ ਪਿਲਵਾ ਆਖ ਹੈ ਬਸ ਠੀਕ ਹੈ ਮੈਂ ਨਮਾਜ਼ ਪੜ੍ਹ ਗਈ ਨਾ ਇਹ ਬੈਠਣ ਤਾਂ ਖੀਰ ਦਲੱਸੀ ਨਹੀਂ ਪਿਓ ਠੀਕ ਹੈ ਨਾ ਜੀ ਬਿਸਮਿਲ੍ਲਾ ਸ਼ਰਬਤ ਕਹਿੰਦੇ ਤੁਹਾਡੇ ਘਰ ਮੇਰਾ ਪੁੱਤਰ ਸ਼ਰਬਤ ਖਤਮ ਦੇ ਮੌਸਮ ਲੈ ਚਲੋ ਚੈੱਕ ਲੈ ਲਈ ਐਪੋਰਟ ਅੱਛੀ ਲੱਗੀ ਹੋਈ ਮੇਰੇ ਚੈਨਲ ਕੋ ਸਬਸਕ੍ਰਾਈਬ ਕਮੈਂਟ ਸ਼ੇਅਰ ਲਾਜ਼ਮੀ ਮੇਰੇ ਸੋ ਇੱਕ ਬਈ ਗਾਲ ਸਸੋ ਮੇਰੇ ਵਲਾਗ ਹਸਨ ਨੂੰ ਐਡਿਟ ਕਰਨਾ ਖੜਾ ਕੀ ਮੇ ਹੋਣਾ ਠੀਕ ਹੈ ਇਹ ਵਿਵਰ ਦੱਸਿਆ ਸਨ ਕਮੈਂਟ ਇੱਕ ਐਡਿਟਿੰਗ ਕੀ ਮੇ ਹੁੰਦੀ ਹਸਨ ਨੂੰ ਕਰ